मेरा नाम मसूद नईम है और बतौर प्रोफेसर रिटायर होया, प्रोफेसर इन केमिस्ट्री गवर्नमेंट कॉलेज गुजरांवाले तो। तालीम मेरी सारी लाहौर दी MSc मैं कर यूनिवर्सिटी इस्लामाबाद तो की और 35 साल की सर्विस तो बाद फिर 2015 रिटायर हो गया सी। ते ਇੱਥੇ ਆਇਆ ਹੋਇਆ ਸੀ। ਅਬ ਮੇਰੀ ਬੇਟੀ ਜਿਹੜੀ ਹੈ ਉਹਨੇ GC ਲਾਹੌਰ ਤੋਂ ਲਿਟਰੇਚਰ ਦੇ ਵਿੱਚ BS ਆਨਰਸ ਕੀਤੀ ਸੀ। ਉਸ ਤੋਂ ਬਾਅਦ ਫਿਰ ਅੱਲਾ ਦਾ ਸ਼ੁਕਰ ਹੈ ਕਿ ਉਹ ਰੈਸਮੰਡਸ ਸਕਾਲਰਸ਼ਿਪ ਮਿਲ ਗਿਆ ਉਹਨੂੰ ਗਲਾਸਗੋ ਯੂਨੀਵਰਸਿਟੀ ਤੋਂ, ਔਰ ਗਲਾਸਗੋ ਯੂਨੀਵਰਸਿਟੀ ਨੇ ਫਿਰ 4 ਜਗ੍ਹਾ ਤੋਂ ਉਹਦੀ ਤਾਲੀਮ ਹੋਈ ਹੈ। ਡੈਨਮਾਰਕ ਆਰਹus ਯੂਨੀਵਰਸਿਟੀ, ਬਾਰਸਲੋਨਾ ਯੂਨੀਵਰਸਿਟੀ, ਸਪੇਨ ਔਰ ਨੀਦਰਲੈਂਡ। ਔਰ ਕਨਵੋਕੇਸ਼ਨ ਸੀ ਉਹਦਾ ਦਸੰਬਰ ਦੇ ਵਿੱਚ, ਉਹਦੇ ਕਨਵੋਕੇਸ਼ਨ ਦੇ ਵਿੱਚ ਸ਼ਾਮਲ ਹੋਣ ਵਾਸਤੇ ਫਿਰ ਮੈਂ UK ਗਵਰਨਮੈਂਟ ਨੇ ਵੀਜ਼ਾ ਗ੍ਰਾਂਟ ਕਰ ਦਿੱਤਾ ਅਤੇ ਮੈਂ ਉਹਦੀ ਕਨਵੋਕੇਸ਼ਨ ਵਿੱਚ ਸ਼ਾਮਲ ਹੋਣ ਵਾਸਤੇ UK ਆਇਆ ਸੀ 30 ਨਵੰਬਰ ਨੂੰ। ਓਕੇ, ਤੁਸੀਂ ਆਪਣੀ ਪਾਕਿਸਤਾਨ ਦੀ ਜ਼ਿੰਦਗੀ ਦੇ ਬਾਰੇ ਕੁਝ ਦੱਸ ਸਕਦੇ ਹੋ? ਕਿੱਥੇ ਤੁਸੀਂ ਰਹਿੰਦੇ ਹੋ ਤੇ ਕਿਸ ਤਰ੍ਹਾਂ ਤੁਹਾਡੇ ਘਰ 'ਚ ਕੌਣ ਕੌਣ ਹੈ? ਜੀ ਬਿਲਕੁਲ। ਮੇਰਾ ਆਬਾਈ ਸ਼ਹਿਰ ਜਿਹੜਾ ਗੁਜਰਾਂਵਾਲਾ ਹੈ। ਗੁਜਰਾਂਵਾਲਾ DC ਰੋਡ ਇੱਕ ਇਲਾਕਾ ਹੈ, ਮਸ਼ਹੂਰ ਇਲਾਕਾ ਹੈ। DC ਰੋਡ ਗੋਂਦਾ ਸਟਰੀਟ ਵਿੱਚ ਮੇਰੀ ਰਿਹਾਇਸ਼ ਹੈ। ਮੇਰੀ ਸਾਰੀ ਫੈਮਿਲੀ ਮੇਰੇ ਨਾਲ ਹੀ ਹੈ। ਮੇਰੀ ਮਿਸਿਸ, ਮੇਰੀ ਵਾਲਦਾ, ਵਾਲਦ ਸਾਹਿਬ ਜਿਸ ਵਕਤ ਤੱਕ ਅੱਲਾ ਨੇ ਜ਼ਿੰਦਗੀ ਦਿੱਤੀ ਸੀ ਉਹ ਵੀ ਨਾਲ ਹੀ ਸਨ। 3 ਬੇਟੀਆਂ ਨੇ, ਇੱਕ ਬੇਟਾ ਹੈ। ਇੱਕ ਬੇਟੀ ਜਿਹੜੀ ਹੈ ਉਹ ਚਾਈਨਾ 'ਚ PhD ਕਰ ਰਹੀ ਹੈ ਫਿਜ਼ਿਕਸ ਵਿੱਚ। ਬੇਟਾ ਵੀ ਫਿਜ਼ਿਕਸ ਦੀ ਇੱਕ ਬ੍ਰਾਂਚ ਹੈ ਲੇਜ਼ਰਸ, ਫੋਟੈਨਿਕਸ ਐਂਡ ਲੇਜ਼ਰਸ, ਉਹਦੇ 'ਚ ਮਾਸਟਰ ਕਰ ਰਿਹਾ ਜਰਮਨੀ ਤੋਂ, ਬੋਖਮ ਯੂਨੀਵਰਸਿਟੀ ਤੋਂ। ਇੱਕ ਬੇਟੀ ਜਿਹੜੀ ਹੈ ਉਹ ਡੈਂਟਿਸਟ ਹੈ, ਉਹ ਅੱਜ ਕੱਲ੍ਹ CMH ਪਿੰਡੀ ਦੇ ਵਿੱਚ ਪੜ੍ਹਾ ਰਹੀ ਹੈ। ਔਰ ਇਹ ਸਭ ਤੋਂ ਛੋਟੀ ਬੇਟੀ ਹੈ ਜਿਹਨੂੰ ਰੈਸਮੰਡਸ ਸਕਾਲਰਸ਼ਿਪ ਮਿਲਿਆ ਔਰ ਉਹ UK ਦੇ ਵਿੱਚ ਆਪਣੀ ਤਾਲੀਮ ਮੁਕੰਮਲ ਉਹਨੇ ਕੀਤੀ। ਸਾਰੀ ਇੰਟਰਨੈਸ਼ਨਲ ਫੈਮਿਲੀ ਹੈ ਤੁਹਾਡੀ, ਹਰ ਪਾਸੇ ਫੈਲੇ? ਜੀ ਅੱਲਾ ਦਾ ਸ਼ੁਕਰ ਹੈ। ਬਸ ਉਹ ਕਿਉਂਕਿ ਤਾਲੀਮ ਦਾ ਸ਼ੋਭਾ ਸੀ ਅਤੇ ਤਾਲੀਮ ਤੋਂ ਇਲਾਵਾ ਤਾਂ ਬੱਚਿਆਂ ਨੂੰ ਅਸੀਂ ਕੋਈ ਸਮਝ ਲਓ ਕਿ ਕਾਰੋਬਾਰ, ਕੋਈ ਜਾਇਦਾਦ ਤਾਂ ਨਹੀਂ ਦੇ ਸਕਦੇ, ਲੇਕਿਨ ਜੋ ਸਾਡੇ ਕੋਲ ਸੀ ਉਹ ਦਿੱਤਾ। ਤਾਂ ਅੱਲਾ ਦਾ ਸ਼ੁਕਰ ਹੈ ਕਿ ਬੱਚਿਆਂ ਨੇ ਵੀ ਉਸ ਲਾਈਨ ਦੇ ਉੱਤੇ ਚੱਲੇ ਨੇ ਔਰ ਉਹ ਆਪਣੀ ਐਜੂਕੇਸ਼ਨ ਵਿੱਚ ਹੀ ਅੱਗੇ ਜਾ ਰਹੇ ਨੇ। ਤੇ ਤੁਸੀਂ ਹੁਣ ਕੰਮ ਕਰਦੇ ਹੋ ਕਿ ਰਿਟਾਇਰ ਹੋ ਗਏ? ਜੀ ਰਿਟਾਇਰਮੈਂਟ ਤਾਂ ਹੋ ਗਈ ਹੈ, ਲੇਕਿਨ ਉਹ ਕਿਉਂਕਿ ਕਹਿੰਦੇ ਨਾ ਜੀ ਚੋਰ ਚੋਰੀ ਤੋਂ ਜਾਏ, ਹੇਰਾ ਫੇਰੀ ਤੋਂ ਨਾ ਜਾਏ, ਅਤੇ ਉਹ ਪੜ੍ਹਾਉਣ ਦਾ ਕਿਉਂਕਿ ਸ਼ੌਕ ਸੀ, ਇਸ ਵਾਸਤੇ ਮੈਂ ਸ਼ੋਬੇ 'ਚ ਆਇਆ ਸੀ। ਅਤੇ ਹੁਣ ਇਹ ਕਿ ਈਵਨਿੰਗ ਦੇ ਵਿੱਚ ਇੱਕ ਕੋਚਿੰਗ ਸੈਂਟਰ ਹੈ ਗੁਜਰਾਂਵਾਲੇ 'ਚ, ਸਟਾਰ ਇੰਸਟੀਚਿਊਟ ਦੇ ਨਾਂ ਨਾਲ, ਅਤੇ ਉਹ ਮੈਂ ਰਨ ਕਰਨਾ। ਉਹਦੇ 'ਚ ਇੰਟਰ ਦੇ, BSc ਦੇ 9-10 ਦੇ ਬੱਚੇ ਜਿਹੜੇ ਨੇ ਪੜ੍ਹਨ ਵਾਸਤੇ ਆਉਂਦੇ ਨੇ। ਸਹੀ ਹੈ। ਅਤੇ ਤੁਸੀਂ ਇੱਥੇ ਆਏ ਤੁਹਾਨੂੰ ਹਾਲੇ ਥੋੜ੍ਹੀ ਦੇਰ ਹੀ ਹੋਈ ਹੈ, ਅਤੇ ਤੁਸੀਂ ਇੱਥੇ ਦੀ ਜ਼ਿੰਦਗੀ ਜਾਂ ਇੱਥੇ ਦਾ ਮੌਸਮ, ਇੱਥੇ ਦਾ ਮਾਹੌਲ ਕਿਸ ਤਰ੍ਹਾਂ ਤੁਹਾਨੂੰ ਲੱਗਿਆ? ਦੇਖੋ ਜੀ ਬੜਾ ਫ਼ਰਕ ਹੈ ਪਾਕਿਸਤਾਨ ਦੇ ਮਾਹੌਲ ਵਿੱਚ ਔਰ UK ਦੇ ਮਾਹੌਲ ਦੇ ਵਿੱਚ। ਅਗਰ ਅਸੀਂ ਗੱਲ ਕਰੀਏ ਮੌਸਮ ਦੀ, ਤਾਂ ਪਾਕਿਸਤਾਨ ਨੂੰ ਅੱਲਾਹ ਤਾਲਾ ਨੇ 4 ਮੌਸਮ ਦਿੱਤੇ ਨੇ, ਅਸੀਂ ਉਹ ਮੌਸਮ ਇੰਜੋਏ ਕਰਨੇ ਆ। ਇੱਥੇ ਵੀ ਮੌਸਮ ਜਿਹੜਾ ਵੇ ਉਹ ਜ਼ਿਆਦਾ ਸਰਦ ਰਹਿੰਦਾ, ਨਮੀ ਜ਼ਿਆਦਾ ਰਹਿੰਦੀ ਹੈ, ਔਰ ਲੇਕਿਨ ਇਹ ਕਿ ਜਿਹੜਾ ਜਿਸ ਇਲਾਕੇ 'ਚ ਮਾਸ਼ਾਅੱਲਾ ਤੁਹਾਡਾ ਰੇਡੀਓ ਸਟੇਸ਼ਨ ਹੈ ਜਾਂ ਜਿੱਥੇ ਮੈਂ ਸਟੇ ਕੀਤਾ, ਰੌਸ਼ਲ ਦਾ ਇਲਾਕਾ ਕਹਿਲਾਉਂਦਾ, ਇਹ ਵੀ ਬੜਾ ਖੂਬਸੂਰਤ ਔਰ ਮੌਸਮ ਦੇ ਲਿਹਾਜ਼ ਨਾਲ ਬੜਾ ਅੱਛਾ ਤਜਰਬਾ ਮੇਰਾ ਹੋਇਆ ਇੱਥੇ। ਕਿਉਂਕਿ ਮੈਨੂੰ ਇਹ ਹੀ ਸੁਣਨਾ ਚਾਹੁੰਦਾ ਸੀ ਕਿ UK 'ਚ ਤੁਸੀਂ ਘੱਟ ਹੀ ਸੂਰਜ ਦੇਖਦੇ ਹੋ, ਲੇਕਿਨ ਮੈਂ ਅਲਹਮਦੁਲਿਲਾ ਹਰ ਰੋਜ਼ ਹੀ ਸੂਰਜ ਦੇਖਣਾ। ਔਰ ਬਹੁਤ ਬਿਹਤਰੀਨ ਮੌਸਮ ਇੱਥੇ ਦਾ ਵੀ, ਜਿਹੜਾ ਜਿਹਨੇ ਕੋਈ ਖਾਸ ਮੁਸ਼ਕਿਲ ਨਹੀਂ ਪੇਸ਼ ਆਈ ਮੈਨੂੰ ਇੱਥੇ ਰਹਿਣ ਦੇ ਵਿੱਚ ਜਾਂ ਇਸ ਮੌਸਮ ਦੇ ਨਾਲ ਅਡਾਪਟ ਕਰਨ ਵਿੱਚ। ਅੱਛਾ ਮੌਸਮ ਹੈ, ਲੇਕਿਨ ਇਹ ਕਿ ਇੱਥੇ 2-3 ਮੌਸਮ ਦੇਖਣ ਵਿੱਚ ਮੈਨੂੰ ਵੀ ਮਿਲੇ ਨੇ। ਬਰਫ਼ਬਾਰੀ ਵੀ ਦੇਖੀ ਹੈ, ਠੀਕ ਹੈ, ਸੂਰਜ ਵੀ ਦੇਖਿਆ, ਨਮੀ ਵੀ ਦੇਖੀ ਹੈ, ਰੇਨੀ ਸੀਜ਼ਨ ਵੀ ਦੇਖਿਆ, ਅਤੇ ਬੜਾ ਅੱਛਾ ਇਲਾਕਾ ਵੀ ਔਰ ਮੌਸਮ ਇੱਥੇ ਵੀ ਇੰਜੋਏ ਕਰਨ ਵਾਲੇ ਨੇ, ਅੱਛੇ ਮੌਸਮ ਨੇ। ਅਤੇ ਬਾਕੀ ਜ਼ਿੰਦਗੀ 'ਚ ਵੇ ਆਫ ਲਾਈਫ, ਲੋਕਾਂ ਦੀ ਇੱਥੋਂ ਦੇ ਰਹਿਣ ਦਾ ਤਰੀਕਾ, ਉਹਨਾਂ ਦੇ ਘਰ ਦਾ ਮਾਹੌਲ, ਬਾਕੀ ਉਹਦੇ ਬਾਰੇ ਤੁਸੀਂ ਕੀ ਕਹਿ ਸਕਦੇ ਹੋ? ਦੇਖੋ ਜੀ, ਜੋ 2 ਚੀਜ਼ਾਂ ਨੇ, ਇੱਕ ਪਾਕਿਸਤਾਨੀ ਕਮਿਊਨਿਟੀ ਹੈ, ਠੀਕ ਹੈ, ਇੱਕ ਲੋਕਲ ਇੰਗਲਿਸ਼ ਕਮਿਊਨਿਟੀ ਹੈ।
ਫਰਕ ਤਾਂ ਹੈ ਦੋਨਾਂ ਦੇ ਵਿੱਚ। ਪਾਕਿਸਤਾਨੀ ਕਮਿਊਨਿਟੀ ਆਪਣੇ ਨਾਲ ਜਿਹੜੀ ਰਵਾਇਤ ਲੈ ਕੇ ਆਂਦੀ ਹੈ, ਉਹ ਸ਼ੁਕਰ ਹੈ ਕੋਈ ਰਵਾਇਤ ਚੱਲ ਰਹੀਆਂ ਨੇ, ਉਹਨਾਂ ਰਵਾਇਤ ਵਿੱਚ ਇੰਨਾ ਜ਼ਿਆਦਾ ਫਰਕ ਨਹੀਂ ਦੇਖਿਆ। ਜਿਸ ਤਰ੍ਹਾਂ ਸਾਡੀ ਫੈਮਿਲੀ ਸਿਸਟਮ ਹੈ, ਅਸੀਂ ਫੈਮਿਲੀ ਸਿਸਟਮ ਤੋਂ ਦੇ ਨਾਲ ਜੁੜੇ ਹੋਏ ਹੁੰਦੇ ਹਾਂ। ਇਸ ਤਰ੍ਹਾਂ ਹੀ ਇੱਥੇ ਵੀ ਦੇਖਿਆ ਕਿ ਮਾਂ ਬਾਪ, ਬੇਟੇ ਬੇਟੀਆਂ ਸਾਰੇ ਇਕੱਠੇ ਰਹਿ ਰਹੇ ਨੇ। ਬਾਸ ਘਰਾਂ ਦੇ ਵਿੱਚ ਦੇਖਿਆ ਗਿਆ ਕਿ ਦਾਦਾ ਦਾਦੀ ਵੀ ਨਾਲ ਹੀ ਰਹਿ ਰਹੇ ਨੇ, ਔਰ ਇੱਕ ਜਿਹੜਾ ਪਾਕਿਸਤਾਨ ਦਾ ਫੈਮਿਲੀ ਸਟਰਕਚਰ ਹੈ ਉਹ ਇੱਥੇ ਵੀ ਦੇਖਣ 'ਚ ਨਜ਼ਰ ਆਉਂਦਾ ਹੈ। ਇਹਦੇ ਮੁਕਾਬਲੇ 'ਚ ਲੋਕਲ ਜਿਹੜਾ ਕਲਚਰ ਹੈ, ਜਿਹੜਾ ਬ੍ਰਿਟਿਸ਼ ਕਲਚਰ, ਆਪਣਾ ਕਲਚਰ ਹੈ, ਉਹ ਜ਼ਾਹਰ ਹੈ ਉਹਨਾਂ ਦਾ ਆਪਣਾ ਇੱਕ ਕਲਚਰ ਹੈ ਜਿਹੜਾ ਸਦੀਆਂ ਤੋਂ ਚੱਲਦਾ ਆ ਰਿਹਾ। ਔਰ ਅਸੀਂ ਦੇਖਦੇ ਹਾਂ ਕਿ ਬੱਚਿਆਂ ਨੂੰ ਉਹ ਬੜੀ ਜਲਦੀ ਆਪਣੇ ਪੈਰਾਂ 'ਤੇ ਖੜਾ ਹੋਣ ਦੀ ਤਰਗੀਬ ਦਿੰਦੇ ਨੇ। ਬੱਚੇ ਵੀ ਜਲਦੀ ਜ਼ਿੰਦਗੀ ਨੂੰ ਸਮਝਣ ਦੀ ਔਰ ਆਜ਼ਾਦਾਨਾ ਜ਼ਿੰਦਗੀ ਬਸਰ ਕਰਨ ਦੀ ਕੋਸ਼ਿਸ਼ ਕਰਦੇ ਨੇ। ਅਤੇ ਨਮਾਇਆ ਫਰਕ ਤਾਂ ਹੈ ਦੋਨਾਂ ਦੇ ਕਲਚਰ ਦੇ ਵਿੱਚ, ਲੇਕਿਨ ਜਿਹੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਦੋਨਾਂ ਕਲਚਰ ਤੋਂ ਇੱਕ ਦੂਸਰੇ ਤੋਂ ਸਿੱਖ ਰਹੇ ਹਾਂ। ਠੀਕ ਹੈ, ਉਹ ਸਾਡੇ ਕੋਲ ਵੀ ਸਿੱਖ ਰਹੇ ਨੇ, ਅਸੀਂ ਉਹਨਾਂ ਕੋਲੋਂ ਵੀ ਮੁਸਬਤ ਚੀਜ਼ਾਂ ਸਿੱਖ ਰਹੇ ਹਾਂ, ਉਹ ਸਾਡੇ ਕੋਲ ਸਿੱਖ ਰਹੇ ਨੇ। ਅਤੇ ਪਾਕਿਸਤਾਨ ਦੇ ਵਿੱਚ ਜਦੋਂ 1947 'ਚ ਪਾਰਟੀਸ਼ਨ ਹੋਈ ਸੀ, ਉਦੋਂ ਤੁਹਾਡੀ ਫੈਮਿਲੀ ਕਿੱਥੇ ਹੁੰਦੀ ਸੀ? ਮੇਰੇ ਵਾਲਦ ਸਾਹਿਬ ਗੁਰਦਾਸਪੁਰ ਔਰ ਫਿਰੋਜ਼ਪੁਰ ਦੇ ਇਲਾਕੇ ਤੋਂ ਮਾਈਗਰੇਟ ਹੋ ਕੇ ਆਏ ਨੇ, ਹਿਜਰਤ ਕੀਤੀ ਉਹਨਾਂ ਨੇ। ਉਦੋਂ ਉਹ 7ਵੀਂ ਕਲਾਸ ਵਿੱਚ ਸਨ ਜਦੋਂ ਪਾਕਿਸਤਾਨ ਆਏ ਨੇ, ਔਰ ਉਹ ਚੰਦ ਉਹਨਾਂ ਖੁਸ਼ਕਿਸਮਤ ਖਾਨਦਾਨਾਂ ਵਿੱਚੋਂ ਸਨ ਜਿਹੜੇ ਖੈਰ ਖੈਰੀਅਤ ਦੇ ਨਾਲ ਬਾਰਡਰ ਕ੍ਰਾਸ ਕਰਕੇ ਪਾਕਿਸਤਾਨ ਪਹੁੰਚ ਗਏ। 3 ਜੂਨ ਨੂੰ ਜਦੋਂ ਐਲਾਨ ਹੋਇਆ, ਪਾਰਟੀਸ਼ਨ ਦਾ ਐਲਾਨ ਹੋਇਆ, ਅਤੇ ਗੁਰਦਾਸਪੁਰ ਔਰ ਫਿਰੋਜ਼ਪੁਰ ਦੋਨੋਂ ਹੀ ਜ਼ਿਲ੍ਹੇ ਪਾਕਿਸਤਾਨ ਦੇ ਵਿੱਚ ਸ਼ਾਮਲ ਸਨ। ਲੇਕਿਨ ਬਾਅਦ 'ਚੋਂ ਲਾਰਡ ਮਾਊਂਟਬੈਟਨ ਔਰ ਕਾਂਗਰਸ ਦੀ ਮਿਲੀ ਭਗਤ ਨਾਲ ਉਹਨਾਂ ਨੂੰ ਇੰਡੀਆ 'ਚ ਹੀ ਰਹਿਣ ਦਿੱਤਾ ਗਿਆ। ਲੇਕਿਨ ਕੁਝ ਜਿਹੜੇ ਲੋਕ ਸਮਝਦਾਰ ਸਨ ਔਰ ਉਹ ਜਿਨ੍ਹਾਂ ਨੇ ਵਕਤ ਤੋਂ ਪਹਿਲੇ ਇਸ ਸਾਜ਼ਿਸ਼ ਨੂੰ ਸਮਝ ਲਿਆ ਸੀ, ਉਹਨਾਂ ਨੇ ਤਹਈਆ ਕਰ ਲਿਆ ਸੀ ਕਿ ਹੁਣ ਸਾਨੂੰ ਇਸ ਸਰਜ਼ਮੀਨ ਨੂੰ ਛੱਡ ਦੇਣਾ ਚਾਹੀਦਾ। ਉਹਦੇ 'ਚ ਖੁਸ਼ਕਿਸਮਤੀ ਨਾਲ ਸਾਡਾ ਆਪਣਾ ਖਾਨਦਾਨ, ਮੇਰੇ ਵਾਲਦ ਸਾਹਿਬ ਵੀ ਸ਼ਾਮਲ ਸਨ, ਦਾਦਾ ਵੀ ਦਾਦੀ ਵੀ ਸ਼ਾਮਲ ਸਨ। ਕਾਫੀ ਸਾਰੇ ਖਾਨਦਾਨ ਦੇ ਲੋਕ ਖੈਰ ਖੈਰੀਅਤ ਦੇ ਨਾਲ ਗੰਡਾਪੁਰ ਬਾਰਡਰ ਜਿਹੜਾ ਕਿ ਇੰਡੀਆ ਔਰ ਪਾਕਿਸਤਾਨ ਦੇ ਦਰਮਿਆਨ ਹੈ, ਕਸੂਰ ਵਾਲੀ ਸਾਈਡ 'ਤੇ, ਉੱਥੋਂ ਕ੍ਰਾਸ ਕਰਕੇ ਅਤੇ ਪਹਿਲਾ ਪੜਾਅ ਉਹਨਾਂ ਦਾ ਕਸੂਰ ਹੋਇਆ ਸੀ। 2 ਦਿਨ ਬਾਅਦ ਉਹਨਾਂ ਦੀ ਮਾਈਗ੍ਰੇਸ਼ਨ ਤੋਂ 2 ਦਿਨ ਬਾਅਦ, ਉਹਨਾਂ ਦੀ ਹਿਜਰਤ ਤੋਂ 2 ਦਿਨ ਬਾਅਦ ਬੜਾ ਜ਼ੁਲਮ ਸਤਮ ਹੋਇਆ, ਔਰ ਜਿਹੜੇ ਕੋਈ ਫੈਮਿਲੀ ਦੇ ਲੋਕ ਪਿੱਛੇ ਰਹਿ ਗਏ ਸਨ ਉਹਨਾਂ 'ਚੋਂ ਬਹੁਤ ਕਮ ਲੋਕ ਪਹੁੰਚ ਸਕੇ। ਕਈ ਜਿਹੜੇ ਨੇ ਉਹ ਰਸਤੇ 'ਚ ਦਰਿਆ ਸਤਲੁਜ ਪੈਂਦਾ ਹੈ, ਬਹੁਤ ਸਾਰੀ ਆਬਾਦੀ ਦੀਆਂ ਲਾਸ਼ਾਂ ਉੱਥੇ ਤੈਰਦੀਆਂ ਦੇਖੀਆਂ ਗਈਆਂ, ਔਰ ਬੜਾ ਜ਼ੁਲਮ ਹੋਇਆ ਔਰ ਕਤਲ ਗਾਰਤ ਹੋਈ। ਔਰ ਜਿਹੜੀ ਇੱਕ ਅਨਮਿਟ ਨਕੂਸ਼ ਨੇ ਜਿਹੜੇ ਕਿ ਪਾਰਟੀਸ਼ਨ ਦੇ ਵਾਲਦ ਸਾਹਿਬ ਦੇ ਜ਼ਿਹਨ ਦੇ ਉੱਤੇ ਸਨ। ਦੇਖੋ ਜੀ, ਤਕਸੀਮ ਦੀਆਂ ਜਿਹੜੀਆਂ ਯਾਦਾਂ ਨੇ ਉਹ ਬੜੀਆਂ ਅਲਮਨਾਕ ਵੀ ਨੇ, ਔਰ ਉਹਦੇ 'ਚ ਦੱਸਦੇ ਨੇ ਵਾਲਦ ਸਾਹਿਬ ਕਿ ਫਿਰੋਜ਼ਪੁਰ ਤੋਂ ਪੈਦਲ ਹੀ ਸਫ਼ਰ ਕਰਕੇ ਕਾਫਲੇ ਪਹੁੰਚੇ ਕਸੂਰ, ਗੰਡਾਪੁਰ ਦੇ ਰਸਤੇ ਕਸੂਰ ਪਹੁੰਚੇ। ਲੰਬਾ ਸਫ਼ਰ ਤੈਅ ਕਰਕੇ ਰਸਤੇ 'ਚ ਖੌਫੋ ਹਰਾਸ ਵੀ ਬੜਾ ਸੀ, ਬੱਚੀਆਂ ਨੂੰ ਔਰ ਬੀਬੀਆਂ ਨੂੰ ਸੈਂਟਰ 'ਚ ਕਰਕੇ ਆਸ-ਪਾਸ ਜਿਹੜੇ ਮੁਸਲਮਾਨ ਜਵਾਨ ਸਨ ਔਰ ਬਜ਼ੁਰਗ ਸਨ, ਉਹ ਉਹਨਾਂ ਨੂੰ ਦੀ ਹਿਫਾਜ਼ਤ ਕਰਦੇ ਕਰਦੇ ਉਹਨਾਂ ਨੂੰ ਲੈ ਕੇ ਆਏ। ਜ਼ਿੰਦਗੀ ਔਰ ਮੌਤ ਦੀ ਕਸ਼ਮਕਸ਼ੀ ਸੀ, ਉਹਦੇ 'ਚੋਂ ਗੁਜ਼ਰ ਕੇ ਉਹ ਪਹੁੰਚੇ, ਔਰ ਭੁੱਖ ਵੀ ਸੀ, ਖੌਫ ਵੀ ਸੀ, ਔਰ ਪਾਣੀ ਦੇ ਉੱਤੇ ਗੁਜ਼ਾਰਾ ਕਰਕੇ, ਰਸਤੇ 'ਚ ਜੋ ਛੋਟਾ ਮੋਟਾ ਮਿਲਿਆ ਉਹਦੇ ਉੱਤੇ ਗੁਜ਼ਾਰਾ ਕਰਕੇ ਪਹੁੰਚੇ।
ਔਰ ਜਦੋਂ ਇੱਥੇ ਪਹੁੰਚੇ ਤੇ ਕਿਉਂਕਿ ਹਾਲੀ ਜਜ਼ਬਾ ਸੀ ਮੁਸਲਿਮ ਲੀਗੀ ਕਾਰਕੁਨਾਂ 'ਚ ਵੀ ਜਜ਼ਬਾ ਸੀ, ਹਾਲੀ ਪਾਰਟੀਸ਼ਨ ਦਾ ਜਜ਼ਬਾ ਸੀ, ਤਕਸੀਮ ਦਾ ਜਜ਼ਬਾ ਸੀ, ਪਾਰਟੀ ਦਾ ਜਜ਼ਬਾ ਸੀ, ਤੇ ਉਹਨਾਂ ਨੇ ਬੜੇ ਅੱਛੇ ਤਰੀਕੇ ਦੇ ਨਾਲ ਜਿਹੜੇ ਮੁਹਾਜਰੀਨ ਸਨ ਉਹਨਾਂ ਨੂੰ ਠਹਿਰਾਇਆ, ਜਿਹੜੇ ਬਹੁਤ ਉਹਨਾਂ ਦੇ ਵਾਸਤੇ ਉੱਠਣ ਬੈਠਣ ਦਾ, ਸੌਣ ਦਾ ਇੰਤਜ਼ਾਮ ਕੀਤਾ, ਉਹਨਾਂ ਦੇ ਵਾਸਤੇ ਜਿਹੜੀ ਅਲੋਟਮੈਂਟ ਸੀ, ਇੱਕ ਬੜਾ ਜਜ਼ਬੇ ਦੇ ਨਾਲ ਉਹਨਾਂ ਨੇ ਕੰਮ ਕੀਤਾ, ਔਰ ਉਹ ਬਹੁਤ ਸਾਰੇ ਲੋਕਾਂ ਨੂੰ ਕਿਸੇ ਜਗ੍ਹਾ ਜਾਣਾ ਨਹੀਂ ਪਿਆ। ਉਹਨਾਂ ਨੇ ਜਿਹੜੀ ਉਹਨਾਂ ਦੇ ਅਲਾਟਮੈਂਟ ਦੇ ਡਾਕੂਮੈਂਟ ਸਨ ਉਹਨਾਂ ਨੂੰ ਆਪਣੇ ਕੈਂਪਾਂ ਦੇ ਵਿੱਚ ਪਹੁੰਚਾਏ। ਵਕਤ ਦੇ ਨਾਲ ਨਾਲ ਚੀਜ਼ਾਂ ਬਦਲੀਆਂ, ਲੇਕਿਨ ਸ਼ੁਰੂ ਵਿੱਚ ਇੱਕ ਮਿਸ਼ਨਰੀ ਜਜ਼ਬੇ ਦੇ ਤਹਿਤ ਉਹਨਾਂ ਨੇ ਮੁਹਾਜਰੀਨ ਨੂੰ ਸੰਭਾਲਿਆ ਵੀ, ਔਰ ਮੁਹਾਜਰੀਨ ਨੂੰ ਪਾਕਿਸਤਾਨ ਦੇ ਵਿੱਚ ਆਬਾਦ ਵੀ ਕੀਤਾ, ਆਪਣੇ ਮੁਲਕ ਦੇ ਵਿੱਚ ਆਬਾਦ ਕੀਤਾ। ਤੇ ਫੈਮਿਲੀ ਤੁਹਾਡੀ ਕਸੂਰ ਤੋਂ ਗੁਜਰਾਂਵਾਲੇ ਕਿਉਂ ਤੇ ਕਦੋਂ ਗਏ ਸੀ, ਕਿੰਨੀ ਦੇਰ ਬਾਅਦ? ਕਸੂਰ ਕੋਈ 6 ਮਹੀਨੇ ਉਹਨਾਂ ਨੇ ਕਸੂਰ ਹੀ ਗੁਜ਼ਾਰੇ। ਫੈਮਿਲੀ ਦੇ ਕੁਝ ਲੋਕ ਕਿਉਂਕਿ ਆਲਰੇਡੀ ਪਾਰਟੀਸ਼ਨ ਤੋਂ ਪਹਿਲੇ ਗੁਜਰਾਂਵਾਲੇ ਸਨ, ਫਿਰ ਉਹਨਾਂ ਨੇ ਇਹੀ ਖਵਾਹਿਸ਼ ਜ਼ਾਹਰ ਕੀਤੀ ਕਿ ਅਗਰ ਗੁਜਰਾਂਵਾਲਾ ਹੀ ਜਗ੍ਹਾ ਮਿਲ ਜਾਏ, ਅਲਾਟਮੈਂਟ ਮਿਲ ਜਾਏ ਤਾਂ ਉਹ ਬਿਹਤਰ ਰਹੇਗਾ। ਤੇ ਉਹ ਮਿਹਰਬਾਨੀ ਗੌਰਮੈਂਟ ਦੀ ਉਸ ਵਕਤ ਦੀ, ਉਹਨਾਂ ਨੇ ਫਿਰ ਗੁਜਰਾਂਵਾਲਾ ਗੁਰੂ ਨਾਨਕਪੁਰਾ ਦਾ ਇਲਾਕਾ ਇੱਕ ਜਿਹਦੇ 'ਚ ਬਹੁਤ ਸਾਰੇ ਪਾਰਟੀਸ਼ਨ ਤੋਂ ਬਾਅਦ ਲੋਕ ਸ਼ਿਫਟ ਹੋਏ, ਉੱਥੇ ਹੀ ਸ਼ਿਫਟ ਕਰ ਦਿੱਤਾ ਇੱਕ ਸਕੂਲ ਵਿੱਚ, ਔਰ ਬਾਅਦ ਵਿੱਚੋਂ ਫਿਰ ਇੱਕ ਰਿਹਾਇਸ਼ ਵੀ ਮੁਹੱਈਆ ਕਰ ਦਿੱਤੀ। ਤੇ ਤੁਹਾਡੀ ਅੰਮੀ ਦੀ ਫੈਮਿਲੀ ਉਹ ਵੀ ਉੱਥੋਂ ਪਾਕਿਸਤਾਨ ਇੰਡੀਆ ਤੋਂ ਆਏ ਸੀ ਕਿ ਉਹ ਪਹਿਲੇ ਆਲਰੇਡੀ ਕੁਝ ਉਸ ਇਲਾਕੇ 'ਚ ਸੀ? ਨਹੀਂ, ਵਾਲਦਾ ਮੁਹਤਰਮਾ ਲੋਕਲ ਹੀ ਸਨ। ਅਲੀਪੁਰ ਚੱਠਾ ਇੱਕ ਪਿੰਡ ਹੈ, ਪਾਰਟੀਸ਼ਨ ਤੋਂ ਪਹਿਲਾਂ ਉਹਦਾ ਨਾਮ ਹੁੰਦਾ ਸੀ ਬੜਾ ਮਸ਼ਹੂਰ, ਅਕਾਲਗੜ੍ਹ ਨਾਂ ਸੀ। ਅਕਾਲਗੜ੍ਹ ਤੋਂ ਫਿਰ ਉਹ ਅੱਜ ਕੱਲ੍ਹ ਅਲੀਪੁਰ ਚੱਠਾ ਕਹਿਲਾਉਂਦਾ। ਅਤੇ ਵਾਲਦਾ ਦਾ ਗੋਂਦਲ ਫੈਮਿਲੀ ਦੇ ਨਾਲ ਤਲਕ ਸੀ, ਜ਼ਿੰਮੇਦਾਰੀ ਨਾਲ, ਜ਼ਮੀਨਦਾਰੀ ਨਾਲ, ਅਤੇ ਵਾਲਦਾ ਇੱਥੇ ਹੀ ਸਨ ਅਤੇ ਵਾਲਦ ਸਾਹਿਬ ਮਾਈਗ੍ਰੇਟ ਹੋਏ ਸਨ। ਓਕੇ, ਤੇ ਤੁਸੀਂ ਕੁਝ ਤਸਵੀਰਾਂ ਦਿਖਾਉਣਾ ਚਾਹੁੰਦੇ ਸਾਨੂੰ, ਕਿਸ ਚੀਜ਼ ਦੇ ਬਾਰੇ? ਜੀ ਬਿਲਕੁਲ। ਵਾਲਦ ਸਾਹਿਬ ਔਰ ਵਾਲਦਾ ਦੀ ਔਰ ਕੁਛ ਜਿਹੜੇ ਅਜ਼ੀਜ਼ੋ ਘਰਬ ਉੱਥੋਂ ਸ਼ਿਫਟ ਹੋ ਕੇ ਆਏ ਨੇ ਮੁਖਤਲਿਫ ਜਗ੍ਹਾ ਉੱਤੇ, ਫਿਰ ਪਾਕਿਸਤਾਨ ਜਿਸ ਤਰ੍ਹਾਂ ਉਹਨਾਂ ਨੂੰ ਜਗ੍ਹਾ ਮਿਲੀ, ਉਹਨਾਂ ਦੀ ਤਸਵੀਰ ਜ਼ਰੂਰ ਸ਼ੇਅਰ ਕਰਾਂਗੇ ਤੁਹਾਡੇ ਨਾਲ, ਇਸ ਵਾਸਤੇ ਕਿ ਉਹ ਵੀ ਇੱਕ ਪੂਰੀ ਆਪਣੀ ਤਸਵੀਰ ਵੀ ਔਰ ਉਹਨਾਂ ਦੀ ਆਪਣੀ ਜ਼ਿੰਦਗੀ ਵੀ ਇੱਕ ਤਾਰੀਖ ਹੈ, ਪਾਰਟੀਸ਼ਨ ਤੋਂ ਪਹਿਲੇ ਦੀ ਵੀ ਔਰ ਬਾਅਦ ਦੀ ਵੀ। ਤੁਹਾਡੇ ਅੱਬੂ ਕਿਹੋ ਜਿਹੇ ਸੀ, ਤੁਹਾਡੇ ਨਾਲ ਕਿਸ ਤਰ੍ਹਾਂ ਉਹਨਾਂ ਦਾ ਰਵੱਈਆ ਸੀ? ਕੁਛ ਉਹਨਾਂ ਨੂੰ ਯਾਦ ਸੀ ਉੱਥੋਂ ਜਿਹੜਾ ਮਾਈਗ੍ਰੇਸ਼ਨ ਹੋਈ ਆ, ਗੱਲਾਂ ਕਰਦੇ ਹੁੰਦੇ ਸੀ ਉਹਨਾਂ ਦੇ ਬਾਰੇ? ਜੀ ਬਿਲਕੁਲ। ਇੱਕ ਚੀਜ਼ ਬੜੀ ਜਿਹੜੀ ਹੁਣ ਵੀ ਅਸੀਂ ਸਮਝਦੇ ਹਾਂ ਕਿ ਉਹਦੇ ਉੱਤੇ ਬੜਾ ਕੰਮ ਕਰਨ ਦੀ ਜ਼ਰੂਰਤ ਹੈ। ਸਦੀਆਂ ਤੋਂ ਮੁਸਲਮਾਨ, ਹਿੰਦੂ, ਈਸਾਈ, ਸਿੱਖ ਇਕੱਠੇ ਰਹਿੰਦੇ ਰਹੇ ਨੇ, ਔਰ ਆਪਸ ਵਿੱਚ ਭਾਈਚਾਰਾ ਵੀ ਸੀ, ਲੈਣ ਦੇਣ ਵੀ ਸੀ, ਪਿਆਰ ਮੁਹੱਬਤ ਵੀ ਸੀ। ਗੌਰਮੈਂਟ ਲੈਵਲ ਦੇ ਉੱਤੇ ਕੁਝ ਪਾਲਿਸੀਜ਼ ਹੋਰ ਹੁੰਦੀਆਂ ਨੇ, ਥੱਲੇ ਕੁਝ ਹੋਰ ਹੁੰਦੀਆਂ ਨੇ, ਅਤੇ ਵਾਲਦ ਸਾਹਿਬ ਆਪਣੇ ਸਕੂਲ ਦੇ ਜਿਹੜੇ ਟੀਚਰ ਨੇ ਉਹਨਾਂ ਨੂੰ ਬੜਾ ਹੀ ਯਾਦ ਕਰਦੇ ਨੇ, ਹਿੰਦੂ ਟੀਚਰ। ਉਹ ਸੁਣਾਉਂਦੇ ਨੇ ਕਿ ਮੋਤੀ ਲਾਲ ਉਹਨਾਂ ਦਾ ਨਾਮ ਸੀ, ਔਰ ਕੁਛ ਬਿਮਾਰੀ ਦੀ ਵਜ੍ਹਾ ਤੋਂ ਉਹ ਕਾਫੀ ਅਰਸਾ ਸਕੂਲ ਨਾ ਜਾ ਪਾਏ, ਉਦੋਂ ਚੌਥੀ ਕਲਾਸ ਦਾ ਵਾਕਿਆ ਸੁਣਾਉਂਦੇ ਨੇ। ਅਤੇ ਮੋਤੀ ਲਾਲ ਸਾਹਿਬ ਕਲਾਸ ਪੂਰੀ ਲੈ ਕੇ ਇੱਕ ਦਿਨ ਘਰ ਆ ਗਏ, ਤਾਂ ਉਹਨਾਂ ਨੇ ਦੇਖਿਆ ਜਦੋਂ ਕਿ ਵਾਲਦ ਸਾਹਿਬ ਦਾ ਨਾਮ ਮੁਹੰਮਦ ਇਬਰਾਹਿਮ ਸੀ, ਉਹਨਾਂ ਨੇ ਦੇਖਿਆ ਕਿ ਇਬਰਾਹਿਮ ਨਹੀਂ ਆ ਰਿਹਾ ਸਕੂਲ ਵਿੱਚ, ਤਾਂ ਉਹਨਾਂ ਨੇ ਆ ਕੇ ਪੁੱਛਿਆ ਕਿ ਤੂੰ ਕਿਉਂ ਨਹੀਂ ਆ ਰਿਹਾ ਸਕੂਲ? ਫਿਰ ਦੱਸਿਆ ਉਹਨਾਂ ਨੇ ਕਿ ਮੈਂ ਬਿਮਾਰੀ ਦੀ ਵਜ੍ਹਾ ਤੋਂ ਨਹੀਂ ਆ ਰਿਹਾ। ਅਤੇ ਮੋਤੀ ਲਾਲ ਸਾਹਿਬ ਨੇ ਕਿਹਾ ਕਿ ਮੈਂ ਜਦੋਂ ਤੱਕ ਤੂੰ ਬਿਮਾਰ ਹੈ ਮੈਂ ਤੇਰੀ ਗੈਰ ਹਾਜ਼ਰੀ ਨਹੀਂ ਲਗਾਵਾਂਗਾ, ਲੇਕਿਨ ਤੂੰ ਸਕੂਲ ਆਉਣਾ ਹੈ। ਉਦੋਂ ਇਹ ਹੁੰਦਾ ਸੀ, ਉਹਨੂੰ ਵਰਨੈਕੂਲਰ ਫਾਈਨਲ ਦਾ ਐਗਜ਼ਾਮ ਕਹਿੰਦੇ ਸਨ, 5ਵੀਂ ਦਾ, ਉਹ ਵੀ ਵਜ਼ੀਫੇ ਦਾ ਐਗਜ਼ਾਮ ਹੁੰਦਾ ਸੀ। ਅਤੇ ਉਹਨਾਂ ਨੇ ਕਿਹਾ ਤੈਨੂੰ ਅਸੀਂ ਵਜ਼ੀਫੇ ਦੇ ਐਗਜ਼ਾਮ ਵਿੱਚ ਵੀ ਸ਼ਾਮਲ ਕਰਾਉਣਾ ਹੈ। ਫਿਰ ਵਾਲਦ ਸਾਹਿਬ ਸ਼ਾਮਲ ਵੀ ਹੋਏ ਅਤੇ ਦੱਸਿਆ ਕਿ ਉਹਨਾਂ ਦੀ ਮਿਹਰਬਾਨੀ ਦੇ ਨਾਲ ਉਹਨਾਂ ਨੇ ਉਹ ਵਜ਼ੀਫਾ ਹਾਸਲ ਵੀ ਕੀਤਾ, ਔਰ ਉਹਨਾਂ ਨੇ ਮੋਤੀ ਲਾਲ ਸਾਹਿਬ ਜਿਹੜੇ ਉਹਨਾਂ ਦੇ ਉਸਤਾਦ ਸਨ, ਉਹਨਾਂ ਨੇ ਇਲਮ ਦਾ ਜਜ਼ਬਾ ਉਹਨਾਂ 'ਚ ਇੰਨਾ ਭਰਿਆ ਹੋਇਆ ਸੀ ਕਿ ਪਾਰਟੀਸ਼ਨ ਤੋਂ ਬਾਅਦ
ਹਿਜਰਤ ਤੋਂ ਬਾਅਦ ਇੱਥੇ ਆ ਕੇ ਉਹਨਾਂ ਨੇ ਪਾਕਿਸਤਾਨ ਵਿੱਚ ਹੀ ਮੈਟ੍ਰਿਕ ਕੀਤੀ। ਮੈਟ੍ਰਿਕ ਤੋਂ ਬਾਅਦ ਰੇਲਵੇ ਦੀ ਸਰਵਿਸ ਜੁਆਇਨ ਕੀਤੀ, ਲੇਕਿਨ ਉਹ ਇਲਮ ਦੀ ਜਿਹੜੀ ਸ਼ਮਾ ਸੀ ਉਹ ਨਹੀਂ ਬੁਝੀ। ਉਹਨਾਂ ਨੇ ਫਿਰ ਇੱਥੇ ਹੀ BA ਕੀਤਾ, MA ਉਰਦੂ, ਫਿਰ ਲਾਸਟ ਵਿੱਚ ਉਹਨਾਂ ਨੇ MA ਉਰਦੂ ਪਾਰਟੀਸ਼ਨ ਤੋਂ ਬਾਅਦ ਪਾਕਿਸਤਾਨ ਵਿੱਚ ਆ ਕੇ ਕੀਤਾ। ਅਤੇ ਉਹ ਆਪਣੇ ਉਸਤਾਦ ਜਿਹੜੇ ਸਨ ਖਾਸ ਤੌਰ ਦੇ ਉੱਤੇ ਉਹਨਾਂ ਨੂੰ ਬੜਾ ਯਾਦ ਕਰਦੇ ਸਨ, ਔਰ ਕਹਿੰਦੇ ਸਨ ਕਿ ਉਹ ਬੱਚਿਆਂ ਦੀ ਬੜੀ ਅੱਛੀ ਇਖਲਾਕੀ ਤਰਬੀਅਤ ਵੀ ਨਾਲ ਕਰਦੇ ਸਨ। ਤਾਂ ਹੋਰ ਪਾਕਿਸਤਾਨ ਦੇ ਬਾਰੇ ਕੋਈ ਚੀਜ਼ ਦੱਸਣਾ ਚਾਹੁੰਦੇ ਹੋ? ਦੇਖੋ ਜੀ, ਪਾਕਿਸਤਾਨ ਅਸੀਂ ਇਹ ਚਾਹੁੰਦੇ ਹਾਂ, ਅਸੀਂ ਅਗਰ ਬਰਤਾਨੀਆ ਨੇ ਸਾਡੇ ਉੱਤੇ 200 ਸਾਲ ਹਕੂਮਤ ਕੀਤੀ ਹੈ, ਅਸੀਂ ਜਦੋਂ ਆ ਕੇ ਮੁਆਜ਼ਨਾ ਕਰਨੇ ਹਾਂ ਬਰਤਾਨਵੀ ਸੁਸਾਇਟੀ ਨਾਲ ਔਰ ਆਪਣੀ ਸੁਸਾਇਟੀ ਦੇ ਨਾਲ, ਅਤੇ ਅਸੀਂ ਸਭ ਤੋਂ ਵੱਡੀ ਜਿਹੜੀ ਗੱਲ ਦੇਖਦੇ ਹਾਂ ਜੀ, ਉਹ ਇਹ ਦੇਖਦੇ ਹਾਂ ਕਿ ਕੋਈ ਇੱਥੇ ਕਾਨੂੰਨ ਤੋਂ ਬਾਲਾਤਰ ਨਹੀਂ। ਠੀਕ ਹੈ, ਜ਼ਿੰਦਗੀ ਦੇ ਵਿੱਚ ਇੱਕ ਤਰਤੀਬ ਹੈ, ਕੋਈ ਕਿਸੇ ਤਰਤੀਬ ਨੂੰ ਤੋੜਦਾ ਨਹੀਂ। ਔਰ ਬੱਚੇ ਸ਼ੌਕ ਦੇ ਨਾਲ ਪੜ੍ਹਦੇ ਨੇ, ਉਹਨਾਂ ਨੂੰ ਰੱਟਾ ਨਹੀਂ ਲਗਵਾਇਆ ਜਾਂਦਾ। ਜਿਸ ਫੀਲਡ ਦੇ ਵਿੱਚ ਉਹ ਚਾਹੁੰਦੇ ਨੇ ਉਸ ਫੀਲਡ 'ਚ ਹੀ ਬੱਚੇ ਜਾਂਦੇ ਨੇ, ਔਰ ਇਸ ਵਾਸਤੇ ਸਾਇੰਸ ਔਰ ਟੈਕਨੋਲੋਜੀ ਦੇ ਵਿੱਚ ਬਰਤਾਨੀਆ ਬਹੁਤ ਅੱਗੇ ਹੋਵੇ। ਅਤੇ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀਆਂ ਮੁਸਬਤ ਚੀਜ਼ਾਂ ਨੇ ਉਹਨਾਂ ਨੂੰ ਜ਼ਰੂਰ ਪਾਕਿਸਤਾਨੀ ਮਾਸ਼ਰੇ 'ਚ ਵੀ ਲਾਗੂ ਕਰਨਾ ਚਾਹੀਦਾ, ਔਰ ਹਕੂਮਤ ਪਾਕਿਸਤਾਨ ਨੂੰ ਇੱਧਰ ਤੋਂ ਇਜਾਜ਼ਤ ਦੇਣੀ ਚਾਹੀਦੀ ਹੈ। ਤੁਸੀਂ ਇਸ ਪ੍ਰੋਜੈਕਟ ਵਾਸਤੇ ਵੋਲੰਟੀਅਰ ਕਿਉਂ ਕਰਨਾ ਚਾਹੁੰਦੇ ਸੀ? ਦੇਖੋ ਜੀ, ਇੱਕ ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਜਦੋਂ ਬੰਦਾ ਚੱਲਦਾ ਹੈ ਪਾਕਿਸਤਾਨ ਤੋਂ ਤਾਂ ਇਹ ਸੋਚਦਾ ਹੈ ਕਿ ਸ਼ਾਇਦ ਉੱਥੇ ਇੱਕ ਹੀ ਜ਼ਬਾਨ ਹੋਏਗੀ ਜਿਹੜੀ ਹਰ ਤਰਫ ਦੇਖਣ ਨੂੰ ਮਿਲੇਗੀ, ਇੰਗਲਿਸ਼, ਇਸ ਤੋਂ ਇਲਾਵਾ ਸ਼ਾਇਦ ਕੋਈ। ਲੇਕਿਨ ਜਦੋਂ ਇੱਥੇ ਆ ਕੇ ਅਸੀਂ ਆਪਣੀ ਦੇਖਦੇ ਹਾਂ ਕਿ ਮਾਦਰੀ ਜ਼ਬਾਨ ਵਾਸਤੇ ਤੁਸੀਂ ਇਹ ਮਾਦਰੀ ਜ਼ਬਾਨ ਨੂੰ ਜ਼ਿੰਦਾ ਰੱਖਿਆ ਹੈ, ਮਾਦਰੀ ਜ਼ਬਾਨ ਵਿੱਚ ਪ੍ਰੋਗਰਾਮ ਕਰ ਰਹੇ ਹੋ, ਮਾਦਰੀ ਜ਼ਬਾਨ ਵਿੱਚ ਪੈਗਾਮ ਦੇ ਰਹੇ ਹੋ, ਤਾਂ ਇਸ ਤੋਂ ਵੱਡਾ ਤਾਂ ਕੋਈ ਮੋਟੀਵੇਸ਼ਨ ਜਾਂ ਇੰਸਪਾਇਰੇਸ਼ਨ ਹੋ ਨਹੀਂ ਸਕਦੀ ਕਿ ਅਸੀਂ ਉਹਦੇ ਵਿੱਚ ਜਿੰਨਾ ਛੋਟਾ ਜਿਹਾ ਹਿੱਸਾ ਪਾ ਸਕਨੇ ਹਾਂ ਪਾਈਏ। ਥੈਂਕ ਯੂ। ਤਾਂ ਹੋਰ ਇਸ ਤੋਂ ਇਲਾਵਾ ਕੁਝ ਕਹਿਣਾ ਚਾਹੁੰਦੇ ਜਾਂ ਇਸ ਪ੍ਰੋਜੈਕਟ ਦੇ ਬਾਰੇ ਜਾਂ ਇੱਥੋਂ ਦੀ ਜ਼ਿੰਦਗੀ ਦੇ ਬਾਰੇ? ਜੀ ਬਿਲਕੁਲ, ਇੱਕ ਤਾਂ ਕਿ ਬੜੀ ਖੁਸ਼ੀ ਦੀ ਗੱਲ ਹੈ, ਔਰ ਮੈਂ ਚਾਹਾਂਗਾ ਕਿ ਤੁਸੀਂ ਜਿਹੜਾ ਜਿਸ ਜਜ਼ਬੇ ਨਾਲ ਇਹ ਪ੍ਰੋਗਰਾਮ ਕਰ ਰਹੇ ਹੋ ਔਰ ਜ਼ਬਾਨ ਨੂੰ ਵੀ ਜ਼ਿੰਦਾ ਰੱਖਿਆ ਹੋਇਆ ਇਸ ਕਮਿਊਨਿਟੀ ਦੇ ਵਿੱਚ, ਇਹਨੂੰ ਤੁਸੀਂ ਜਾਰੀ ਔਰ ਸਾਰੀ ਰੱਖੋ, ਔਰ ਜਿਹੜੀ ਮੁਸਬਤ ਚੀਜ਼ਾਂ ਨੇ ਉਹਨਾਂ ਨੂੰ ਉਜਾਗਰ ਕਰਦੇ ਰਹੋ। ਇਹ ਜ਼ਬਾਨ ਕਮਿਊਨਿਟੀ ਦੇ ਵਿੱਚ ਭਾਈਚਾਰਾ ਫਰੋਗ ਦੇਣੇ 'ਚ ਵੀ ਬੜਾ ਅਹਿਮ ਕਿਰਦਾਰ ਅਦਾ ਕਰਦੀ ਹੈ, ਅਤੇ ਮੇਰੀ ਖੁਆਇਸ਼ ਹੈ ਕਿ ਇਹ ਜਾਰੀ ਰਹੇ। ਥੈਂਕ ਯੂ ਵੈਰੀ ਮਚ। ਥੈਂਕ ਯੂ। ਅੱਲਾ ਹਾਫਿਜ਼। ਸੋ ਹੁਣ ਸਾਡੇ ਸਟੂਡੀਓ 'ਚ ਹੈਗੇ ਮਸੂਦ ਸਾਹਿਬ ਦੀ ਬੇਟੀ ਸਾਈਕਲ। वालेकुम अस्सलाम। ਤੁਸੀਂ ਆਪਣੀ ਇੰਟਰੋਡਕਸ਼ਨ ਕਰ ਸਕਦੇ ਹੋ? जी, so I'm Khadija Naeem, and I came to UK on a scholarship. It's called Erasmus Mundus Scholarship, and I applied it in 2019. And I got the scholarship and came in Glasgow in 2022, and my subject was literature, media and culture. And I was in Glasgow for almost 1.5 years, because some of the semester I had to go to Denmark and Spain for the 2 semesters and study there. And yeah, that's all. So what differences do you see in the UK from Pakistan? What is your life like in Pakistan? So I would say like the main difference, being a female, for me it was more like the outside life is different here, and it's more like open. For me this was the biggest change, because there like girls have more of an inside the house life, which is also very enjoyable, because like most of the time is spent with the family, and doing stuff like, for example, cooking and gardening, and here it's a bit different, that you are more included, and you can enjoy the life outside the home. So I think
this was my main the main difference that I could feel between Pakistan and UK. And other than that, I think the education system is also a bit it's different in the sense that um, in Pakistan we have um, more like traditional way of teaching. It's based on theoretical knowledge more, and here we have like the combination. There is theoretical and there is practical aspect of it, and the assignments and everything is based on like more creative projects, uh, making videos and presentations and all. So yeah, and for me also, because I was um, uh, not I didn't have the responsibility to you how to use the expenses or take the public transport back home. It was more like we have the car and we'll use that to go places. And I learned all of these things, like how to manage the expenses, like the monthly budget, which was like my scholarship, and using public transport, and then remembering the directions and everything here. So yeah, quite a lot of difference. What about the weather, the food, and were there a lot of people from your own community here? Yeah, so in Glasgow, I think I could find the food. There were quite a few good restaurants, Indian and not Pakistani, mostly Indians, but like you can still have the taste. But there were Asian shops that from where you can buy the like masalas, like the things that, like for example cooking biryani you need the shan masalas, and so you could buy that. And but I tasted foods from here, so of course there is a lot of difference in the taste. Both are good. And the community, I in Glasgow there weren't a lot of yeah, there wasn't a community like in Rochdale. I think I have only been here since 3 months, but I can already feel like there is uh, more people with the Asian nationality here than in Glasgow. And there was a mosque near the place where I used to live in Glasgow, but that's all. I don't think so. There was a lot of community there near the university as compared to Rochdale. So why did you come to Rochdale? Because after the convocation, we have some family friends here, so we came. We were like staying with them. So yeah, I've never been to Rochdale or Manchester in my 2 years when I was doing my masters here. So this was my first time here, but we were staying with our family friends, so that's why we came here. And what is the future for you? What are you planning to do? Are you going back to Pakistan? Or are you going to stay here? Yeah, I think that's. I'm glad you asked that, because I feel like that UK is quite big, and like I I am still not sure in which direction like my career takes me or my subject takes me. So I am exploring, and I think now that I have come to UK, I kind of figured it out that it's not easy, because everyone thinks, oh, you're in the UK, you're gonna get the job like because there's as compared to Pakistan, there are a lot of employment opportunities here. But I think the process here is also a bit challenging. Like you have to go through different steps to understand that how to navigate yourself in the employment market. And now I have been to the Village Community Center and met a few people and other Rochdale Borough Council, and talked to them and told them that I'm like struggling with finding a job. So I think that I would like to stay here and work and use what I have learned. But I'm in the process of finding something I like,
and do. If I find one, hopefully I'll stay because I still have the graduate route visa to stay here. Okay, so what is, in your opinion, for an educated person, is life better here or over there? Mm-hmm. Yeah, I think in terms of growth, it's better here because like you'll get a lot of places where you can explore your interests. Like there are more industries, I would say. Like for example, if I've studied literature, there'll be creative and then teaching and then writing. There are different kinds of industries here that you can explore yourself, that where do you want to go. Media also, and also there is a space to grow. For example, you don't know something and you can get trained in it and then you can continue with it. But also I feel like, as an educated person myself, or something that I used to think when I came here for masters, that we also have a need to create opportunities and like give back to Pakistan as well, to share our knowledge and what we have learned, to like recreate models there. So I would say that I would want to learn here, get some experience, and implement that in Pakistan, so that we can also create better opportunities there. That's great. Thank you very much for joining us on this project. Is there anything else you want to add? Thank you. No, I think I'm just very glad that you are doing this project. Mm-hmm. It's a really nice concept. Why do you think it's important? Because I think that different voices of different people coming from different nationalities is important to hear, and also it solidifies the impression that UK has of diversity. So I think it's important.